ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਇਸ ਸਮੇਂ ਪੰਜਾਬ ਦੇ ਕਈ ਜ਼ਿਲ੍ਹੇ ਹੜ੍ਹਾਂ ਦੀ ਮਾਰ ਹੇਠ ਨੇ ਤੇ ਇਹ ਫਿਰੋਜ਼ਪੁਰ ਜ਼ਿਲ੍ਹੇ ਦੀ ਵੀਡੀਓ ਹੈ, ਜਿੱਥੇ ਇਸ ਘਰ ਵਿੱਚ ਇਹ ਇਕੱਲੇ ਬਜ਼ੁਰਗ ਹੀ ਰਹਿੰਦੇ ਨੇ ਤੇ ਇਹਨਾਂ ਦੇ ਘਰ ਦਾ ਤੇ ਪਸ਼ੂਆਂ ਦਾ ਬਹੁਤ ਨੁਕਸਾਨ ਹੋਇਆ। ਹੁਣ ਇਹ ਘਰ ਦੀ ਸੇਵਾ ਸਾਰੀ ਪੰਜਾਬੀ ਗਾਇਕ ਹਰਫ ਚੀਮੇ ਵੱਲੋਂ ਲਈ ਗਈ ਹੈ। ਉਹ ਇਸ ਬਜ਼ੁਰਗ ਦਾ ਸਾਥ ਦੇਣਗੇ। ਧੰਨਵਾਦ ਬਾਈ ਜੀ।